हेलो। हाँ जी सिमरन जी, हाँ जी, कौन सा बोल दे जी? हरप्रीत सिंह मखू बोल रहे हैं। जी ठीक हो? हाँ जी, हाँ जी, हाँ वाहिगुरु जी का भाई, खालसा खालसा वाहिगुरु जी वाहेगुरु जी फतेह की फतेह। जी। भाई बुलदीप सिंह वडाला जी ने तुहाडा नंबर हाँ जी, दिता आ। मैं समझ गया जी, हाँ उन्होंने जी, दिता होना। ते तुसी प्रीत सैनी दे घरे ही हो? बिल्कुल, उन्होंने घर ही बैठा जी। अच्छा, की भाणा की वापरिया? मैनूं जानकारी दिया जे माड़े जी। माणा ये वापरिया जी, भी उन्हों की तबीयत खराब चल रही थी कुछ दिनों तो। अच्छा खांसी जुकाम लगे हुआ सी। उन्होंने जो मेडिसिन खाइया वो भी मैं देखी है, दो एंटीबायोटिक ने, हाँ घरे सीसीटीवी कैमरे लगे हुए ने, ओके। अच्छा पर अज वो कले सी घर, जी, अज कोई स्टाफ भी नहीं सी? अच्छा कोई स्टाफ भी नहीं। स्टाफ ने छुट्टी देती सी भाई, है ना, अज सोमवार कहते छुट्टी कर देने वो शायद स्टाफ नू। अच्छा स्टाफ सोमवार की छुट्टी करता, हाँ, ठीक है उन्होंने सोहरा साहब नू दे नाल बैठा मैं इस वेले भी, ओके। अच्छा ते ओ 3 क बजे इन्हों नू सोहरा साहब नू फोन इन्होंने किया है, सैनी साहब ने आप ही प्रीत सैनी ने 3 बजे अपने सौरभ साहब नु फोन किया है? सोहरा साहब नू फोन किया है। हाँ उदों गलबात हुई है, सोहरा साहब इन्हों दे बाजार दे विच सीगे किधरे, सौरभ उठे साहब। बाजार दे विच सीगे जी अच्छा इन्हों दे, जी, हाँ ते उन्हां नाल गल हुई है भी थोड़ी बहुत ढिले तां चल रहे सीगे, ते ऊं ठीक सीगे। इन्हां ने कहा भी ठीक है तेरी तबीयत, वो कहिंदे हाँ चढ़दी कला है, ओके। जिस तरह मैंने इन्होंने दसिया सोहरा साहब ने। उदों बाद शाम नू नहीं अद्धे घंटे बाद फिर फोन इन्हों दा चला गया प्रीत अच्छा हाँ सैनी दा सोहरा साहब नू, भी मेरी हाँ तबीयत खराब है, तुसी जनानियां नू ना दस्यो, हाँ हाँ लेडीज घबरा जांदियां हैं। अच्छा जी, हेलो। ये सोहरा साहब, हेलो हाँ जी, हाँ हेलो, जी, हाँ जी। इन्होंने ये कहा भी मेरी तबीयत खराब है, अद्धे घंटे बाद ही दोबारा फोन गया ना इन्हों नू, अच्छा, जी मेरी मेरी तबीयत खराब है भी तुसी डैडी आ जाओ, हाँ, बापू जी कहंदे सी इन्हां नू भी ओके। बापू जी आ जाओ। ए ने भाई साहब, ते उदों बिल्कुल ही वो बेसुध पे सी गई, अच्छा, जदों ये गए ना उदों बसुद पिया सी हो? उदों कोई कुछ नहीं सी, कोई साह भी नहीं सी ले रहे जी, उदों साह भी नहीं सी ले जी। अच्छा साहब, नहीं ये 10 मिनटां दे विच विच आ गए? अच्छा इन्हां नू इन्हां दा घर तकरीबन 8 किलोमीटर हैगा जी इत्थों दी, हाँ 8-9 किलोमीटर पै जाता है, ते हाँ तुहानूं 20-25 मिंट तां लग ही गए होणे आंदे आंदे। ये 20 मिंट च आ गए जी, कहिंदे कहिंदे 20 मिंटां दे विच मैं आ गए। भज्जिया अच्छा आया भी जदों हाँ उहदा ये फोन आया भी उहदी तबीयत खराब है। हाँ हाँ ये ओके। आए तां फिर इन्हां ने उहदी छाती भी मली, ते पैर तलियां हथ मले ने, फिर हाँ गुआंढियां नूं बुला के, ये तां मोटरसाइकिल ते आए सीगे भाई साहब, ओके okay। आंढियां गुआंढियां नूं बुला के ते उहनूं चक के हस्पताल लै गए ने। ये मणिपाल हॉस्पिटल है जिहड़ा कोलंबिया एशिया जिहनूं कहिंदे सी ना, अच्छा जी, वड्डा वधिया हॉस्पिटल हैगा वड्डा। हाँ। उत्थे जदों लैके गए हैं ते उन्होंने डॉक्टरां ने कहा भी ब्रॉड डेड है जी। अच्छा, वो डॉक्टर उत्थे कहता डेथ हो गई है ना दी? हाँ, उत्थे उन्होंने कहा ब्रॉड डेड है, ओके okay। पहले ही डेथ हो चुकी है इन्हां दी। हाँ, ते ते अच्छा फिर फिर उन्होंने हस्पताल वाले ने पुलिस नु बुला लिया, हाँ, ते अपना फिर उन्होंने मॉर्चरी दे विच पुलिस वाले ने शिफ्ट किया राजेंद्र अस्पताल दे विच, अच्छा राजेंद्रा हॉस्पिटल दे विच डेड बॉडी चली गई है बॉडी बॉडी नू उत्थे शिफ्ट किया है जी। राजेंद्र अस्पताल मॉर्चरी दे विच। ओके वो फिर इन्हां दे सोहरा साहब तो उन्होंने कंसेंट लेनी है या गलबात करके, ते कल सवेरे उन्हां दा पोस्टमार्टम करनगे। अच्छा, कल पोस्टमार्टम होना है, संस्कार दा जी नहीं पता लगे भी कदों होएगा? संस्कार दा तां हजे नहीं है कहिंदे कुछ, क्योंकि उन्हां दी फैमिली जिहड़ी प्रीत सैनी जी दी हैगी उह अमेरिका है, अच्छा ते मोस्ट प्रोबेबली वो हुण हजे होर 5-10 घंटे नू उन्हां नू टिकटां भी अरेंज करनी है, ते वो चलणगे हजे। ओके। संस्कार तां मोस्ट प्रोबेबली भाजी फिर 1-2 1 अद्धा दिन ठहर के ही करना पेगा,
ਅਜੇ ਸੰਸਕਾਰ ਦਾ ਕੋਈ ਦੱਸ ਨਹੀਂ ਰਿਹਾ ਜੀ, ਬਲ ਇੱਕ ਅੱਧਾ ਅੱਛਾ ਦਿਨ ਠਹਿਰਨਾ ਹੀ ਪਏਗਾ ਇਹਨਾਂ ਨੂੰ। ਓਕੇ ਅੱਛਾ ਸੋਹਰਾ ਸਾਹਿਬ ਤੁਹਾਡੇ ਲਾਗੇ ਬੈਠੇ ਜਾਣਕਾਰੀਆਂ ਦੇ ਰਹੇ, ਇੱਕ ਜਾਣਕਾਰੀ ਮੈਨੂੰ ਤੁਸੀਂ ਦੇ ਦਿਓ ਪਲੀਜ਼, ਬਈ ਹਾਂਜੀ, ਜਿਵੇਂ ਪ੍ਰੀਤ ਸੈਣੀ ਮੇਰੇ ਖਿਆਲ ਜੈਪੁਰ ਗਿਆ ਹੋਇਆ ਸੀ, ਇਹ ਜੈਪੁਰ ਗਏ ਹੋਏ ਸੀ ਇਹ ਪਿੱਛੇ ਜੀ, ਹੈ ਨਾ, ਹਾਂ ਚਾਰ ਕੁ ਦਿਨ ਹੋ ਗਏ ਜੀ ਕਹਿੰਦੇ ਗਏ ਸੀਗੇ ਅੱਛਾ ਜੈਪੁਰ ਤੋਂ ਜੈਪੁਰ, ਆ ਗਿਆ ਤੇ ਉਸ ਤੋਂ ਬਾਅਦ ਇਹ ਜੈਪੁਰ ਤੋਂ ਮਤਲਬ ਉਦੋਂ ਤੇ ਬਿਮਾਰ ਚੱਲ ਰਹੇ ਸੀਗੇ ਜਦੋਂ ਜੈਪੁਰ ਤੋਂ ਆਏ ਨੇ। ਅੱਛਾ ਰਸਤੇ 'ਚ ਬੁਖਾਰ ਹੋ ਗਿਆ ਸੀ, ਮੈਡੀਸਿਨ ਲੈ ਲਈ ਠੀਕ ਹੋ ਗਿਆ, ਅੱਛਾ ਜੈਪੁਰ ਤੋਂ ਰਾਸਤੇ 'ਚ ਆਉਂਦੇ ਹੀ ਬਿਮਾਰ ਹੋ ਗਏ ਸੀ ਇਹਨਾਂ ਦੇ ਮੁਤਾਬਕ ਰਸਤੇ 'ਚ ਸੋਹਰਾ ਹੀ ਸਾਹਿਬ ਦੇ। ਬਿਮਾਰ ਹੋਏ ਜੀ ਰਸਤੇ 'ਚ ਹੀ, ਉਹਨਾਂ ਨੂੰ ਕੋਈ ਮੈਡੀਸਿਨ ਲੈ ਲਈ, ਕਹਿੰਦੇ ਫਿਰ ਠੀਕ ਹੋ ਗਿਆ, ਖਾਂਸੀ ਜ਼ੁਕਾਮ ਬੁਖਾਰ। ਓਕੇ ਇਹਨਾਂ ਨੇ ਘਰੇ ਸੀਸੀਟੀਵੀ ਕੈਮਰੇ ਲਗਾਏ ਹੋਏ, ਹੁਣ ਇਹ ਵੀ ਥੋੜਾ ਜਿਹਾ ਕੋਕ ਪੜਤਾਲ ਕਰ ਰਹੇ ਨੇ ਕਿ ਕੋਈ ਓਕੇ ਆਇਆ ਗਿਆ ਜਾਂ ਕੋਈ ਹੈ। ਰੋਟੀ ਕਿਧਰੋਂ ਕੋਈ ਬਾਹਰੋਂ ਮੰਗਾਈ ਸੀਗੀ, ਅੱਛਾ ਰੋਟੀ ਬਾਹਰੋਂ ਮੰਗਾਈ ਸੀ ਇਹਨਾਂ ਨੇ, ਰੋਟੀ ਬਾਹਰੋਂ ਮੰਗਾਈ ਹੈ, ਘਰ ਇਕੱਲੇ ਹੀ ਸੀਗੇ ਕੋਈ ਵੀ ਨਹੀਂ, ਕਿਉਂਕਿ ਉਹਨਾਂ ਦੀ ਮਿਸਿਸ ਦੀ ਨਾ ਜੀ ਚੂਲੇ ਦੇ ਵਿੱਚ ਕੁਛ 2-3 ਸਾਲ ਦੀਆਂ ਹੱਡੀਆਂ ਕੋਈ ਟੁੱਟ ਗਈਆਂ ਸੀਗੀਆਂ। ਓਕੇ ਇਹਨਾਂ ਦੀ ਮਿਸਿਸ ਔਰ ਬੇਟੀ ਇਹਨਾਂ ਦੀ ਉੱਥੇ ਰਹਿੰਦੀ ਸੀ, ਇਹਨਾਂ ਦੇ ਸਹੁਰੇ ਹੀ ਓਕੇ ਤ੍ਰਿਪੜੀ ਪਟਿਆਲੇ, ਹਾਂ ਇਹਨਾਂ ਹਾਂ ਦੇ ਘਰ ਤੋਂ ਲਗਭਗ 8-10 ਕਿਲੋਮੀਟਰ ਹੈਗਾ, ਓਕੇ ਤੇ ਮਿਸਿਸ 2-3 ਸਾਲ ਤੋਂ ਉੱਥੇ ਹੀ ਰਹਿ ਰਹੇ ਸੀ। ਓਕੇ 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 ਇਹ ਘਰ ਆਪ ਇਕੱਲੇ ਹੁੰਦੇ ਸੀ, ਤੇ ਇਹਨਾਂ ਦੇ ਜਿਹੜੇ ਇੰਪਲੋਈ ਜਿਹੜੇ ਰਿਕਾਰਡਿੰਗ ਵਗੈਰਾ ਕਰਦੇ ਨੇ ਤੇ ਉਹ ਅਪਲੋਡ ਕਰਦੇ ਨੇ ਸਾਰਾ, ਉਹੀ ਹੁੰਦੇ ਸੀ। ਕਿਉਂਕਿ ਮੈਂ ਵੀ ਭਾਈ ਬਲਦੇਵ ਸਿੰਘ ਵਡਾਲਾ ਜੀ ਨਾਲ 2-3 ਵਾਰੀ ਇੱਥੇ ਜਦੋਂ ਇੰਟਰਵਿਊ ਆਇਆ ਇਹਨਾਂ ਦੇ ਘਰ ਕਰਾਉਣ, ਇੱਥੇ ਅਸੀਂ ਆਉਂਦੇ ਰਹੇ ਹਾਂ ਜੀ ਨਹੀਂ ਹੁਣ ਜਿਹੜੇ ਪੁਲਿਸ ਨੇ ਕੋਈ ਕੈਮਰਿਆਂ ਦਾ ਰਿਕਾਰਡ ਚੈੱਕ ਕੀਤਾ ਹੈ ਜਾਂ ਤੁਹਾਡੇ ਵੱਲੋਂ ਕੋਈ ਰਿਕਾਰਡ ਚੈੱਕ ਕੀਤਾ ਜਾ ਰਿਹਾ ਪਰਿਵਾਰ ਵੱਲੋਂ? ਪਰਿਵਾਰ ਵੱਲੋਂ ਕੀਤਾ ਜਾ ਰਿਹਾ, ਕੋਈ ਪੁਲਿਸ ਨੇ ਤਾਂ ਨਹੀਂ ਹਜੇ ਤੱਕ ਕੋਈ ਤੁਹਾਨੂੰ ਕਿਹਾ ਕੈਮਰੇ ਰਿਕਾਰਡ, ਨਹੀਂ ਪੁਲਿਸ ਨੇ ਕੁਛ ਨਹੀਂ ਜੀ ਕੋਈ ਵੀ, ਓਕੇ ਪਰਿਵਾਰ ਆਪਣੇ ਤੌਰ ਤੇ ਕੈਮਰਿਆਂ ਦਾ ਰਿਕਾਰਡ ਚੈੱਕ ਕਰ ਰਹੇ ਨੇ। ਇਹ ਜੀ ਘਰ ਇਕੱਲੇ ਹੀ ਸੀਗੇ, ਕੋਈ ਵੀ ਨਹੀਂ ਆਇਆ, ਕੈਮਰਿਆਂ ਦੇ ਵਿੱਚ ਇਹੀ ਦਿਖ ਰਿਹਾ ਵੀ ਆਪ ਹੀ ਇਕੱਲਾ ਹੈ, ਕੈਮਰਿਆਂ ਦੇ ਵਿੱਚ ਰੋਟੀ ਖਾਂਦਿਆਂ ਵੀ ਦਿਖਿਆ ਅੱਛਾ ਵੀ ਆ ਕੈਮਰੇ 'ਚ ਰੋਟੀ ਰੋਟੀ ਖਾਈ ਹੈ, ਖਾਂਦਾ ਨਜ਼ਰ ਆਇਆ ਕਿਉਂਕਿ ਕੈਮਰੇ ਇਹਨਾਂ ਦੇ ਜਿੱਥੇ ਮੈਂ ਡਰਾਇੰਗ ਰੂਮ 'ਚ ਬੈਠਾ ਇਸ ਵੇਲੇ ਹਾਂ ਉੱਥੇ ਵੀ ਕੈਮਰਾ ਲੱਗਿਆ ਹੋਇਆ, ਤੇ ਨਾਲ ਜਿਹੜੀ ਲੌਬੀ ਹੈ ਜਿਸ ਲੌਬੀ ਦੇ ਵਿੱਚ ਰਿਕਾਰਡਿੰਗ ਵਗੈਰਾ ਕਰਦੇ ਆ ਉੱਥੇ ਵੀ ਕੈਮਰਾ ਲੱਗਿਆ ਹੋਇਆ, ਓਕੇ ਔਰ ਲੌਬੀ ਵਾਲੇ ਕੈਮਰੇ ਦੇ ਵਿੱਚੋਂ ਇਹ ਦਿਖ ਰਿਹਾ ਵੀ ਬੈਠਾ ਰੋਟੀ ਖਾ ਰਹੇ ਨੇ, ਅੱਛਾ ਫਿਰ ਦਵਾਈ ਖਾਧੀ ਹੈ, ਹਾਂ ਦਵਾਈ ਖਾਂਦੇ ਵੀ ਦਿਖ ਲਿਆ, ਰੋਟੀ ਖਾਂਦੇ ਵੀ ਦਿਖਿਆ, ਕੋਈ ਗੁੜ ਗੁੜ ਤੁਸੀਂ ਕਹਿ ਰਹੇ ਗੁੜ ਖਾ ਰਹੇ ਸੀ ਹਨਾ, ਕੋਈ ਕਹਿੰਦੇ ਵੀ ਕੋਈ ਮਿੱਠੀ ਚੀਜ਼ ਕੋਈ ਗੁੜ ਵੀ ਖਾ ਰਹੇ ਨੇ, ਓਕੇ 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 ਉਹ ਰੋਟੀ ਜਿਹੜੀ ਬਾਹਰੋਂ ਮੰਗਾਈ ਆ ਉਹ ਵੀ ਪਈ ਆ ਅਜੇ ਇੱਥੇ, ਇੱਕ ਅੱਧੀ ਰੋਟੀ ਹੌਟ ਕੇਸ ਚ ਪਈ ਆ, ਓਹੋ ਅੱਛਾ ਇਹਨੇ ਰੋਟੀ ਸਬਜ਼ੀ ਵੀ ਮੰਗਾਈ ਪਈ ਉਹ ਪਈ ਹੋਈ ਹੈ, ਸਬਜ਼ੀ ਨਹੀਂ ਫ੍ਰਿਜ ਚ ਪਈ ਆ ਕੋਈ ਸਬਜ਼ੀ, ਇਹ ਨਹੀਂ ਪਤਾ ਵੀ ਅੱਜ ਦੀ ਹੈ ਕੱਲ ਦੀ ਹੈ। ਓਕੇ ਵੀਰ ਜੀ ਬਿਲਕੁਲ ਤੁਹਾਡਾ ਧੰਨਵਾਦ, ਮੈਂ ਚਾਹੁੰਦਾ ਵੀ ਇਹ ਜਿਹੜੀਆਂ ਜਾਣਕਾਰੀਆਂ ਨੇ ਦੇਸ਼ ਵਿਦੇਸ਼ ਦੀ ਸੰਗਤ ਜਿਹੜੀ ਬਾਰ ਬਾਰ ਪੁੱਛ ਰਹੀ ਹੈ ਨਾ ਵੀ ਕੀ ਹਾਂਜੀ ਮਸਲਾ ਹਾਂਜੀ, ਬਣਿਆ, ਮੈਂ ਚਾਹੁੰਦਾ ਵੀ ਉਹਨਾਂ ਨੂੰ ਇਹ ਜਾਣਕਾਰੀ ਮੁਹੱਈਆ ਹੋਵੇ, ਕਿਉਂਕਿ ਕੁਝ ਲੋਕ ਕਹਿ ਰਹੇ ਵੀ ਐਕਸੀਡੈਂਟ ਹੋ ਗਿਆ ਇਹਨਾਂ ਦੇ ਵਿੱਚ, ਕਿਸੇ ਨੇ 2-ਵੀਲਰ 'ਚ ਗੱਡੀ ਮਾਰੀ ਹੈ ਜੀ, ਕਿਉਂਕਿ ਉਹ ਹਾਂ ਮੈਨੂੰ ਗਲਤ ਵੀ ਭਾਈ ਬਲਦੇਵ ਸਿੰਘ ਵਡਾਲਾ ਜੀ ਦਾ ਫੋਨ ਜਦੋਂ ਆਇਆ ਉਦੋਂ ਇਹੀ ਕਿਹਾ ਵੀ ਹਾਂ ਇਹਨਾਂ ਦਾ ਕੋਈ ਐਕਸੀਡੈਂਟ ਹੋਇਆ, ਹਾਂਜੀ ਵੀ ਮੈਨੂੰ ਇਕਬਾਲ ਸਿੰਘ ਜੀ ਦਾ ਫੋਨ ਆਇਆ ਵੀ ਤੁਸੀਂ ਜਰਾ ਭੱਜ ਕੇ ਜਾਓ, ਹਾਂ ਹਾਂ ਵੀ ਉਹ ਕੋਈ ਲੋੜ ਆਪਣੇ ਵੀਰ ਹੈ ਆਪਣੇ ਉਹਨੂੰ ਕੋਈ ਲੋੜ ਨਾ ਪੈਂਦੀ ਹੋਵੇ, ਤੁਸੀਂ ਉਹਨਾਂ ਦਾ ਫੋਨ ਕਰ ਰਹੇ ਹਾਂ ਤੇ ਉਹਨਾਂ ਦਾ ਜੀ ਫੋਨ ਚੱਕ ਨਹੀਂ ਰਹੇ, ਅਟੈਂਡ ਨਹੀਂ ਕਰ ਰਹੇ ਜੀ ਜੀ ਤੇ ਜੀ ਮੈਂ ਉਸੇ ਵੇਲੇ, ਮੇਰਾ ਘਰ ਅਰਬਨ ਸਟੇਟ ਹੈਗਾ, ਮੇਰਾ ਵੀ 10-12 ਕਿਲੋਮੀਟਰ ਹੈਗਾ ਇੱਥੋਂ ਘਰ, ਹਾਂ ਹਾਂ ਮੈਂ ਅਰਬਨ ਸਟੇਟ ਤੋਂ ਮੋਟਰਸਾਈਕਲ ਚੱਕਿਆ ਭੱਜਿਆ ਆਇਆ ਤੇ ਬਾਹਰ ਦੇਖਿਆ ਵੀ ਮੈਂ ਇਹਨਾਂ ਦੇ ਘਰ ਦੇ ਗੱਡੀਆਂ ਗੁੱਡੀਆਂ ਕਈ ਖੜੀਆਂ, ਤੇ ਮੈਂ ਫਿਰ ਅੰਦਰ ਆਇਆ ਤੇ ਮੈਨੂੰ ਗੇਟ ਤੇ ਹੀ ਪਤਾ ਚੱਲ ਗਿਆ ਸੋਹਰਾ ਸਾਹਿਬ ਤੋਂ ਉਹਨਾਂ ਤੋਂ, ਮੈਂ ਵੀ ਐਕਸੀਡੈਂਟ ਦਾ ਹੀ ਪੁੱਛਿਆ, ਉਹ ਕਹਿੰਦੇ ਨਹੀਂ ਐਕਸੀਡੈਂਟ ਨਹੀਂ ਹੋਇਆ ਵੀ ਓਕੇ ਇਸ ਤਰ੍ਹਾਂ ਉਹਨਾਂ ਦੀ ਕੋਈ ਇਸ ਤਰ੍ਹਾਂ ਤਬੀਅਤ ਖਰਾਬ ਹੋਈ ਹੈ, ਤੇ ਅੱਧੇ ਘੰਟੇ ਦੇ ਵਿੱਚ ਹੀ ਸਾਰੀ ਕਹਾਣੀ ਹੋ ਗਈ, ਓਕੇ ਮੈਨੂੰ ਫੋਨ ਕੀਤਾ ਮੈਂ ਆਇਆ ਤੇ ਮੈਂ ਆਇਆ ਤੇ ਉਹ ਬੋਲਣ ਜੋਗੇ ਨਹੀਂ ਸੀ, ਸਿਰ ਚੁੱਟਿਆ ਪਿਆ ਸੀ। ਹਾਂ ਮੈਂ ਵੀ ਚਾਹੁੰਦਾ ਸੀ ਵੀ ਜਿਹੜੀ ਸਹੀ ਜਾਣਕਾਰੀ ਹੈ ਨਾ ਉਹ ਦਰਸ਼ਕਾਂ ਤੇ ਸਰੋਤਿਆਂ ਨੂੰ ਮਿਲੇ, ਕਿਉਂਕਿ ਪ੍ਰੀਤ ਸੈਣੀ ਹਾਂਜੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੜਾ ਇੱਕ ਨਿਧੜਕ ਪੱਤਰਕਾਰ ਦੇ ਤੌਰ ਦੇ ਉੱਪਰ ਚੱਲਿਆ ਆ,
ਬਿਲਕੁਲ ਜੀ, ਅਸੀਂ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਜਿਹੜੀਆਂ ਮਾਰਚਾਂ ਕੱਢੀਆਂ, ਤੁਸੀਂ ਵੀ ਮਾਰਚ ਦੇ ਵਿੱਚ ਹਾਂਜੀ ਸੀਗੇ, ਜੀ ਮੈਂ ਜੀ ਜੀ ਤੁਹਾਡੇ ਨਾਲ ਹੀ ਉੱਥੇ ਫਿਰ ਨਾਲ ਜਾਂਦਾ ਰਿਹਾ ਇਹਨਾਂ ਦੇ ਨਾਲ। ਜੀ ਇਹ ਤਾਂ ਬਹੁਤ ਨਿਤੜ, ਇਹ ਆਪਣੇ ਪੰਥ ਵਾਸਤੇ ਬਹੁਤ ਵਧੀਆ ਕੰਮ ਕਰ ਰਹੇ ਸੀਗੇ, ਜੀ ਜੀ ਇੰਨੇ ਜੀ ਹੀ ਜੀ ਨੌਜਵਾਨ ਮੁੰਡਾ। ਸਾਨੂੰ ਪੰਥ ਨੂੰ ਇਹੋ ਜਿਹੇ ਬੰਦੇ ਮਿਲਣੇ ਕਿੱਥੇ ਜੀ? ਜੀ ਜੀ ਬਿਲਕੁਲ ਜੀ। ਸੋ ਦਿਲ ਦੀਆਂ ਗਹਿਰਾਈਆਂ ਤੋਂ ਵੀਰ ਜੀ ਮੈਂ ਤੁਹਾਡਾ ਧੰਨਵਾਦ ਦੀਆਂ, ਜਿਹੜੀਆਂ ਜਾਣਕਾਰੀਆਂ ਤੁਸੀਂ ਉਹਨਾਂ ਦੇ ਨਾਲ ਸਹੁਰਾ ਸਾਹਿਬ ਤੁਹਾਡੇ ਬੈਠੇ ਹੋਏ ਨੇ ਜਿਹੜੇ ਹਾਂਜੀ ਜਾਣਕਾਰੀਆਂ ਮੁਹੱਈਆ ਕਰਵਾ ਰਹੇ ਨੇ। ਪ੍ਰੀਤ ਸੈਣੀ ਦੇ ਹਾਂਜੀ, ਘਰ ਹੀ ਤੁਸੀਂ ਹੈਗੇ ਹੋ? ਮੈਂ ਇਸ ਵੇਲੇ ਉਹਨਾਂ ਦੇ ਘਰ ਹੀ ਬੈਠਾ ਜੀ। ਅੱਛਾ, ਪ੍ਰੀਤ ਸੈਣੀ ਦੇ ਘਰ ਹੀ ਬੈਠੇ ਹੋ, ਤੇ ਡੈਡ ਬੋਡੀ ਕਿੱਥੇ ਆ? ਉਹ ਰਜਿੰਦਰਾ ਹਸਪਤਾਲ ਮੋਰਚਰੀ ਦੇ ਵਿੱਚ ਹੈ ਜੀ। ਅੱਛਾ, ਰਜਿੰਦਰਾ ਹਸਪੀਟਲ ਦੀ ਮੋਰਚਰੀ ਦੇ ਵਿੱਚ ਡੈਡ ਬੋਡੀ ਹੈ ਹਾਂਜੀ, ਤੇ ਓਕੇ। ਸੋ ਵੀਰ ਜੀ ਤੁਹਾਡਾ ਧੰਨਵਾਦ ਜਾਣਕਾਰੀ ਮੁਹੱਈਆ ਮੈਂ ਕਰਵਾਉਣ ਲਈ, ਪਰ ਹਾਂ ਬੜਾ ਦੁਖਦ ਖਬਰ ਹੈ, ਬਹੁਤ ਦੁਖਦ ਖਬਰ ਹੈ ਇਹ ਬਿਲਕੁਲ, ਜੀ। ਬਹੁਤ ਮੈਨੂੰ ਵੀ ਬਹੁਤ ਹੀ ਬੇਇੰਤਹਾ ਦਰਦ ਮਹਿਸੂਸ ਹੋ ਰਿਹਾ ਜੀ, ਹਾਂ ਬੇਇੰਤਹਾ। ਜੀ, ਸੋ ਵੀਰ ਜੀ ਤੁਹਾਡਾ ਧੰਨਵਾਦ, ਜਲਦੀ ਗੱਲਬਾਤ ਕਰਾਂਗਾ। ਮੈਂ ਚਾਹੁੰਦਾ ਵੀ ਦਰਸ਼ਕਾਂ ਸਰੋਤਿਆਂ ਨੂੰ ਜਿਹੜੀ ਜਾਣਕਾਰੀ ਹੈ ਨਾ, ਜਿਹੜੀਆਂ ਗਲਤ ਅਫਵਾਹਾਂ ਐਕਸੀਡੈਂਟ ਵਾਲੀਆਂ ਫੈਲਾ ਰਹੇ ਨੇ ਕੁਝ ਲੋਕ, ਤੇ ਤੁਸੀਂ ਹਾਂਜੀ ਉਹਨਾਂ ਦੇ ਘਰ ਤੋਂ ਜਿਹੜੀ ਜਾਣਕਾਰੀ ਦਿੱਤੀ ਹੈ, ਸੋ ਤੁਹਾਡਾ ਧੰਨਵਾਦ ਦੀਆਂ ਵੀਰ ਜੀ। ਧੰਨਵਾਦ ਜੀ, ਜੀ, ਵਾਹਿਗੁਰੂ ਧੰਨਵਾਦ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ, ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ।